दुनिया भर की ताजा अपडेट्स के लिए न्यूज 89 चैनल को अभी सब्सक्राइब करें और क्लिक करें बेल आइकन पर। धन्यवाद। आज दिल्ली में आम आदमी पार्टी ने रिकॉर्ड तोड़ जीत प्राप्त कर तीसरी बार दिल्ली में आम आदमी पार्टी की सरकार बना ली। वहीं कांग्रेस और भाजपा आम आदमी पार्टी के नजदीक भी नजर नहीं आई। जैसे ही नतीजे सामने आने लगे, उसी समय से दिल्ली सहित पूरे देश में आप समर्थकों में खुशी की लहर दौड़ पड़ी। ऐसा ही कुछ देखने को मिला पंजाब में, जहाँ आप समर्थकों द्वारा ढोल की थाप पर खुशी मनाते हुए लड्डू भी बांटे गए। राजपुरा में जहां आम आदमी पार्टी की नेता मैडम नीना मित्तल की अगुवाई में यहां के टालीवाला चौक में खुशी का इजहार किया गया, वहीं राजपुरा के कोर्ट कॉम्प्लेक्स में भी आप समर्थक वकीलों की ओर से सभी में लड्डू बांटे गए। इस मौके पर न्यूज 89 द्वारा जहां मैडम नीना मित्तल से बात की गई, वहीं क्या कहना था अन्यों का, आइए सुनते हैं। बहुत खुशी हो रही है ते सानू सारे नू मान है कि असी आम आदमी पार्टी दे मेंबर हाँ। जो आज दिल्ली विच होया है, ये हैट्रिक होई है, इतिहास विच पहली बार होया है कि लोगों ने किसी पार्टी दे काम काज देख के वोट पाए है, ना कि जात धर्म नू देख के वोट पाए है। तो साढ़े लिए मान की गल है कि आम आदमी पार्टी तीजी बार जीती है, तो हुण पंजाब विच भी असी 2022 आम आदमी पार्टी लियावांगे। पंजाब विच भी बहुत जोश है लोगों, सानू सुबह दे बहुत फोन आ रहे हैं कि असी पार्टी ज्वाइन करनी है, आम आदमी पार्टी के मैंबर बनना चाह रहे हैं, क्योंकि लोगों ने दोनों पार्टियां देख लिया, दोनों पार्टियां तो दुखी हो चुके हैं। पहला अकाली दल तो परेशान सी, हुण कैप्टन साहब तो यह लग रहे भी सुते ही पे है, उन्होंने तो कोई है ही नहीं पंजाब का फिक्र, तो लोगों ने एक आम आदमी पार्टी तो उम्मीद है। दूसरा जिहड़ा दिल्ली विच असी कामकाज किए आम आदमी पार्टी ने, उस नाल लोगों का होर हौसला वधिया कि भी आम आदमी पार्टी है जिहड़ी कि साडी तकलीफां जां साडे लई काम कोई कर सकती है। राजपुरा के वासियों ने मैं इक्को ही गल कहना चाहूँगी कि तुसी कांग्रेस भी देख ली ते अकाली दल भी देख ले, हुण भी जो मौजूदा सरकार है तुहानू पता है राजपुरे का की हाल है। हर माड़ा काम राजपुरे विच हो रहा है पर कोई कंट्रोल नहीं है। आम बंदा आवाज़ चकदा भी डरदा है कि जे असी बोले तो साडे ते परचा दर्ज हो जूगा। उस तो इलावा जिहड़ियां हुण सड़कां बनियां सी नवीं सड़कां दा तुसी हाल देख लो की हाल है। मतलब हर पासे राजपुरा त्राही त्राही कर रहा है। जो राजपुरे नूं जरूरत है, पानी की जरूरत है, पानी इत्थे गंदा आ रहा है, सड़कां गंदियां, कोई एजुकेशन का हाल नहीं। असी सरकारी हस्पताल विच जाके आए सी, हस्पताल विच डॉक्टर नहीं। ਸਾਡੇ ਐਮ ਐਲ ਏ ਸਾਹਿਬ ਖੁਦ ਹੀ ਕਹਿੰਦੇ ਨੇ ਕਿ ਜੀ ਮੇਰੀ ਕੋਈ ਸੁਣਵਾਈ ਨਹੀਂ ਹੈ। ਜਦੋਂ ਐਮ ਐਲ ਏ ਇੱਕ ਪਾਸੇ ਇਹ ਕਹਿ ਕੇ ਖੜਾ ਛੜਵਾ ਗਏ ਕਿ ਸਾਡੀ ਸੁਣਵਾਈ ਨਹੀਂ ਹੈ, ਜਾਂ ਤਾਂ ਜੇ ਉਹ ਸਹੀ ਐਮ ਐਲ ਏ ਜੇ ਰਾਜਪੁਰੇ ਵਾਸੀਆਂ ਨੇ ਉਹਨਾਂ ਨੂੰ ਚੁਣਿਆ ਤਾਂ ਨਾਲ ਦੀ ਨਾਲ ਰਿਜ਼ਾਈਨ ਕਰਦੇ ਕਿ ਜੀ ਮੇਰੀ ਸੁਣਵਾਈ ਨਹੀਂ, ਮੈਂ ਤਾਂ ਰਾਜਪੁਰੇ ਵਾਲਿਆਂ ਨਾਲ ਖੜਾ। ਮੈਂ ਉਹਨਾਂ ਨੂੰ ਇਹ ਰਾਜਪੁਰਾ ਵਾਸੀਆਂ ਨੂੰ ਇੱਕ ਸੰਦੇਸ਼ ਦਿਉਂਗੀ ਤੁਹਾਡੇ ਥਰੂ ਕਿ ਆਓ ਆਮ ਆਦਮੀ ਪਾਰਟੀ ਦਾ ਸਾਥ ਦਿਓ। ਸਾਨੂੰ ਦੇਖ ਕੇ ਨਹੀਂ, ਜਿਹੜੇ ਦਿੱਲੀ ਵਿੱਚ ਕੰਮ ਹੋਏ ਨੇ ਆਮ ਆਦਮੀ ਪਾਰਟੀ ਨੇ, ਜੋ ਦਿੱਲੀ ਵਿੱਚ ਕੰਮ ਕੀਤੇ ਨੇ, ਹੁਣ ਤਾਂ ਇੱਕ ਮਿਸਾਲ ਪੈਦਾ ਕਰਤੀ ਹੈ, ਉਹਨਾਂ ਨੂੰ ਦੇਖ ਕੇ ਆਮ ਆਦਮੀ ਪਾਰਟੀ ਦਾ ਸਾਥ ਦਿਓ ਆਉਣ, ਤਾਂ ਕਿ 2022 ਵਿੱਚ ਆਪਾਂ ਆਮ ਆਦਮੀ ਪਾਰਟੀ ਦੀ ਸਰਕਾਰ ਰਾਜਪੁਰਾ ਦੀ ਸੀਟ ਆਮ ਆਦਮੀ ਪਾਰਟੀ ਦੀ ਸੀਟ ਕਰਕੇ ਤਾਂ ਰਾਜਪੁਰਾ ਨੂੰ ਇੱਕ ਬਹੁਤ ਵਧੀਆ ਸ਼ਹਿਰ ਬਣਾਈਏ। ਸਰਕਾਰ ਜਿਹੜੇ ਵੀ ਜਿਹੜੇ ਹਲਕਿਆਂ 'ਚ ਉਹਨਾਂ ਨੇ ਕੰਮ ਕੀ ਕੀਤੇ ਨੇ, ਸਾਡੇ ਕੈਪਟਨ ਸਾਹਿਬ ਗਏ ਉੱਥੇ ਪ੍ਰਚਾਰ ਕਰਨ, ਇੱਕ ਦਿਨ ਗਏ, ਉਹ ਜਿਹੜੀ ਮਾੜੀ ਮੋਟੀ ਕਸਰ ਪਹਿਲਾਂ ਤਾਂ ਰਾਜਪੁਰ ਪੰਜਾਬ ਦਾ ਉਹਨਾਂ ਨੇ ਬੇੜਾ ਗਰਕ ਕਰ ਹੀ ਰੱਖਿਆ, ਰਹਿੰਦਾ ਖੁੰਦਾ ਉਹ ਦਿੱਲੀ ਦਾ ਵੀ ਕਰਿਆ, ਜਿਹੜਾ ਉੱਥੇ ਵੱਡੇ ਵੱਡੇ ਝੂਠ ਮਾਰਿਆ ਕਿ ਮੈਂ ਤਾਂ ਪੰਜਾਬ ਵਿੱਚ 5500 ਸਮਾਰਟ ਸਕੂਲ ਬਣਾਤੇ ਹੈ, ਮੈਂ ਮੋਬਾਈਲ ਫੋਨ ਦੇਤੇ, ਮੈਂ ਨੌਕਰੀਆਂ ਦੇਤੀਆਂ, ਕਿੱਥੇ ਨੇ ਉਹ? ਬਲਕਿ ਪੰਜਾਬ ਦੇ ਲੋਕ ਹੱਸ ਰਹੇ ਸੀਗੇ ਕਿ ਇਹ ਨਹੀਂ ਹੈ ਦਿੱਲੀ ਵਿੱਚ ਜਾ ਕੇ ਤੁਸੀਂ ਗੱਪ ਮਾਰ ਦੋਗੇ, ਗੱਪ ਚੱਲਣਗੇ। ਇਹਨਾਂ ਗੱਲਾਂ ਕਰਕੇ ਹੀ ਕਾਂਗਰਸ ਜ਼ੀਰੋ 'ਤੇ ਆ ਗਈ ਹੈ। ਅੱਜ ਲੱਡੂ ਜਿਹੜੀ ਜਿੱਦਾਂ ਦੁਸ਼ਹਿਰਾ ਮਨਾਉਂਦੇ ਆ ਨਾ ਜੀ, ਉੱਦਾਂ ਬੁਰਾਈ ਦੇ ਉੱਪਰ ਜਿਹੜੀ ਆਮ ਆਦਮੀ ਪਾਰਟੀ ਦੀ ਅੱਛਾਈ ਦੀ, ਡਿਵੈਲਪਮੈਂਟ ਦੀ ਅਤੇ ਲੋਕ ਉਸਾਰੂ ਰਾਜਨੀਤੀ ਦੀ ਜਿਹੜੀ ਜਿੱਤ ਹੋਈ ਹੈ, ਉਹਦੀ ਜਿੱਤ ਦੀ ਖੁਸ਼ੀ ਦੇ ਵਿੱਚ ਇਹ ਲੱਡੂ ਵੰਡੇ ਜਾ ਰਹੇ ਹੈ। ਜਿਹੜਾ ਹਨੂੰਮਾਨ ਜੀ ਦਾ ਅਪਮਾਨ BJP ਨੇ ਦਿੱਲੀ ਦੇ ਵਿੱਚ ਕੀਤਾ, ਉਹਦਾ ਜਿਹੜਾ ਖਾਮਿਆਜ਼ਾ ਉਹਨਾਂ ਨੂੰ ਭੁਗਤਣਾ ਪਿਆ, ਅਤੇ ਆਮ ਆਦਮੀ ਪਾਰਟੀ ਦੀ ਜਿਹੜੀ ਵੱਡੀ ਜਿੱਤ ਹੋਈ ਹੈ, ਉਹਦੇ ਖੁਸ਼ੀ ਦੇ ਵਿੱਚ ਅੱਜ ਰਾਜਪੁਰਾ ਕੰਪਲੈਕਸ ਦੇ ਵਿੱਚ ਲੱਡੂ ਵੰਡੇ ਜਾ ਰਹੇ ਹੈ ਸਾਡੇ ਵਕੀਲ ਭਾਈਚਾਰੇ ਵੱਲੋਂ। ਦੇਖੋ ਸੰਦੀਪ ਜੀ, ਇੱਕ ਗੱਲ ਤਾਂ ਬਹੁਤ ਸਾਫ਼ ਹੈ ਕਿ ਗੁਜਰਾਤ ਦਾ ਡਿਵੈਲਪਮੈਂਟ ਮਾਡਲ ਦਿਖਾ ਕੇ PM ਮੋਦੀ ਨੇ ਸਾਰੇ ਹਿੰਦੁਸਤਾਨ ਨੂੰ ਬੁੱਧੂ ਬਣਾਇਆ ਸੀਗਾ, ਤਾਂ
ਹੁਣ ਇੱਕ ਗੱਲ ਕਲੀਅਰ ਹੋਈ ਹੈ ਕਿ ਕੇਜਰੀਵਾਲ ਦਾ ਜਿਹੜਾ ਡਿਵੈਲਪਮੈਂਟ ਮਾਡਲ ਹੈ ਉਹ ਕਿੰਨਾ ਕੁ ਸਾਰਥਕ ਹੈ, ਕਿੰਨਾ ਕੁ ਕਾਮਯਾਬ ਹੈ, ਜਿਹਦੇ 'ਚ ਸਕੂਲਾਂ ਦੀ ਗੱਲ ਹੈ, ਜਿਹਦੇ 'ਚ ਹੈਲਥ ਦੀ ਗੱਲ ਹੈ, ਜਿਹਦੇ ਵਿੱਚ ਲੋਕਾਂ ਦੀ ਫਰੀ ਟਰਾਂਸਪੋਰਟੇਸ਼ਨ ਦੀ ਗੱਲ ਹੈ, ਪਬਲਿਕ ਟਰਾਂਸਪੋਰਟੇਸ਼ਨ ਦੀ ਗੱਲ ਹੈ, ਜਿਹਦੇ 'ਚ ਨੇਚਰ ਦੀ ਗੱਲ ਹੈ, ਅਤੇ ਪੰਜਾਬ ਨੂੰ ਅੱਜ ਦੀ ਡੇਟ ਦੇ ਅੰਦਰ ਪੰਜਾਬ ਦੇ ਸਰਕਾਰੀ ਸਕੂਲ ਮਰ ਰਹੇ ਨੇ, ਪੰਜਾਬ ਦੀਆਂ ਸਰਕਾਰੀ ਡਿਸਪੈਂਸਰੀਆਂ ਮਰ ਰਹੀਆਂ ਨੇ, ਪੰਜਾਬ ਦਾ ਐਜੂਕੇਸ਼ਨ ਸਿਸਟਮ ਮਰ ਰਿਹਾ, ਤਾਂ ਉਹ ਡਿਵੈਲਪਮੈਂਟ ਮਾਡਲ ਜਿਹੜਾ ਕੇਜਰੀਵਾਲ ਦਾ ਦਿੱਲੀ ਦੇ ਵਿੱਚ ਕਾਮਯਾਬ ਹੋਇਆ, ਪੰਜਾਬ ਦੇ ਲੋਕ ਉਹਦੇ ਲਈ ਬੜੇ ਉਤਾਸਰ ਨੇ, ਬੜੇ ਉਤਾਰੂ ਨੇ, ਅਤੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਨੂੰ ਬੜੀ ਵਧੀਆ ਤਰੀਕੇ ਨਾਲ ਜਿਹੜੇ ਹੈ ਉਹਨੂੰ ਅਪਣਾਉਣਗੇ ਅਤੇ ਉਹਦੇ ਲਈ ਗੱਲ ਕਰਨਗੇ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਅੱਜ ਦਿੱਲੀ ਦੇ ਵਿੱਚ ਜੋ ਕੇਜਰੀਵਾਲ ਸਾਹਿਬ ਸਰਕਾਰ ਨੇ ਕਰਕੇ ਦਿਖਾਇਆ, ਅੱਜ ਤੋਂ ਇਹ ਸਾਬਤ ਹੋ ਗਿਆ ਵੀ ਸੱਚਾਈ ਦੀ ਇਮਾਨਦਾਰੀ ਦੀ ਜਿੱਤ ਹੋਈ ਹੈ, ਲੋਕਾਂ ਦੇ ਪ੍ਰਤੀ ਜੋ ਕੰਮ ਕੀਤੇ ਸਰਕਾਰ ਨੇ ਉਹ ਕੰਮਾਂ ਦੀ ਜਿੱਤ ਹੋਈ ਹੈ। ਅੱਜ ਇਹ ਜਿਹੜਾ ਦਿੱਲੀ ਦਾ ਰੋਲ ਮਾਡਲ ਪੇਸ਼ ਹੋਇਆ, ਅੱਜ ਪੂਰੇ ਹਿੰਦੁਸਤਾਨ ਦੀ ਕਿ ਪੂਰੇ ਵਰਲਡ ਦੀ ਇਸ 'ਤੇ ਨਿਗਾਹ ਸੀ, ਔਰ ਪੂਰਾ ਵਰਲਡ ਮੰਨ ਰਿਹਾ ਵੀ ਜਿਹੜੀ ਕੇਜਰੀਵਾਲ ਸਾਹਿਬ ਨੇ ਤੀਜੀ ਵਾਰ ਹੈਟ੍ਰਿਕ ਮਾਰੀ ਹੈ ਇਹ ਜਿੱਤ ਦੀ, ਇਹ ਜਿਹੜੀ ਹੈਗੀ ਹੈ ਅੱਗੇ ਹਿੰਦੁਸਤਾਨ 'ਚ ਇੱਕ ਬੜਾ ਵੱਡਾ ਬਦਲਾਅ ਲਿਆਉਣ ਜਾ ਰਹੀ ਹੈ। ਖਾਸ ਤੌਰ 'ਤੇ ਸਭ ਤੋਂ ਪਹਿਲਾਂ ਜਿਹੜਾ ਬਦਲਾਅ ਆਏਗਾ ਉਹ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਜਿਹੜਾ ਪੰਜਾਬ ਦੇ 'ਚ ਆਉਣ ਵਾਲਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹਾਂਗਾ ਵੀ ਉਹ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ, ਇਸ ਨਾਲ ਇਹ ਇੱਕ ਵਿਕਾਸ ਦੀ ਜਿੱਤ ਹੈ। ਜਿਹੜਾ ਝੂਠ ਪ੍ਰਚਾਰ ਬੀਜੇਪੀ ਨੇ ਫੈਲਾਇਆ ਸੀਗਾ ਇਹ ਉਸ ਨੂੰ ਲੋਕਾਂ ਨੇ ਨਕਾਰ ਦਿੱਤਾ, ਅਤੇ ਲੋਕਾਂ ਨੇ ਇਹ ਗੱਲ ਸਾਬਤ ਕਰ ਦਿੱਤੀ ਹੈ ਵੀ ਉਹ ਜਿਹੜਾ ਵੀ ਅੱਗੇ ਨੂੰ ਇਲੈਕਸ਼ਨ ਹੋਊਗਾ ਉਹ ਵਿਕਾਸ ਦੇ ਤੌਰ 'ਤੇ ਹੀ ਜਿਹੜਾ ਲੜਿਆ ਜਾਊਗਾ। ਜਿਸ ਤਰ੍ਹਾਂ ਮੇਰੇ ਭਰਾਵਾਂ ਨੇ ਪਹਿਲਾਂ ਦੱਸਿਆ ਜਿੱਤ ਦਾ ਜਿਹੜੀ ਵਿਕਾਸ ਦੀ ਹੋਈ ਹੈ, ਅਤੇ ਮੈਂ ਇੱਕ ਨਵੀਂ ਚੀਜ਼ ਇਸ ਰਾਜਨੀਤੀ 'ਚ ਵੀ ਦੇਖੀ ਹੈ ਜੋ ਕੇਜਰੀਵਾਲ ਸਾਹਿਬ ਨੇ ਪੈਦਾ ਕਰ ਦੀ, ਕਿ ਉਹਨਾਂ ਨੇ ਇਹ ਚੀਜ਼ ਕਹੀ ਹੈ ਕਿ ਮੈਨੂੰ ਵਿਕਾਸ ਦੇ ਨਾਂ 'ਤੇ ਵੋਟ ਦਿਓ, ਜੇ ਮੈਂ ਕੋਈ ਕੰਮ ਨਹੀਂ ਕੀਤਾ ਬਿਲਕੁਲ ਨਾ ਦਿਓ। ਇਹ ਪਹਿਲੀ ਵਾਰੀ ਜ਼ਿੰਦਗੀ ਮੈਂ ਹੋਇਆ, ਅਤੇ ਬਾਕੀਆਂ ਵਾਸਤੇ ਵੀ ਨਸੀਹਤ ਹੈ ਅੱਗੇ ਨੂੰ ਕੋਈ ਧਰਮ ਦੀ ਰਾਜਨੀਤੀ ਨਹੀਂ ਕਰੇਗਾ, ਆਪਣੇ ਡਿਵੈਲਪਮੈਂਟ ਪਾਈ ਕਰੇਗਾ। ਰਾਜਪੁਰਾ ਸੇ ਬਿਊਰੋ ਰਿਪੋਰਟ, ਨਿਊਜ਼ 89। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬਿਨੂ ਢਿੱਲੋਂ, ਅਤੇ ਤੁਸੀਂ ਦੇਖ ਰਹੇ ਹੋ ਨਿਊਜ਼ 89। ਜੇ ਤੁਸੀਂ ਇਸ ਚੈਨਲ ਨੂੰ ਮਾਣਦੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਨਿਊਜ਼ 89। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਗੁਣ ਮਹਿਤਾ, ਅਤੇ ਤੁਸੀਂ ਦੇਖ ਰਹੇ ਹੋ ਨਿਊਜ਼ 89 ਚੈਨਲ। ਲੇਟੈਸਟ ਅਪਡੇਟ ਸਭ ਤੋਂ ਪਹਿਲੇ ਦੇਖਣੇ ਕੇ ਲਿਏ ਸਬਸਕ੍ਰਾਈਬ ਕਰੇ ਨਿਊਜ਼ 89 ਔਰ ਪ੍ਰੈਸ ਕਰੇ ਬੈਲ ਆਈਕਨ।